चंडीगढ़ च आम आदमी पार्टी के पल्ले की हैगा कांग्रेस तो कटे हुए तो छड़े हुए दो लीडर भी जिहड़े इस च हैने ਤਾਂ ਜੇ ਉਹ ਪਿਛਲੇ 25 ਸਾਲ 'ਚ ਉਹ ਸੁੱਖ ਭੋਗਦੇ ਹੋਏ ਸੱਤਾ ਦਾ ਕੁਛ ਨਹੀਂ ਕਰ ਸਕੇ ਤਾਂ ਹੁਣ ਆਮ ਆਦਮੀ ਪਾਰਟੀ 'ਚ ਆ ਕੇ ਕੀ ਕਰ ਲੈਣਗੇ 6 ਮਹੀਨੇ ਪਹਿਲਾਂ ਕਾਂਗਰਸ ਦਾ ਪ੍ਰਧਾਨ ਹੁੰਦਾ ਜੀ ਅੱਜ ਉਹ ਆਮ ਆਦਮੀ ਪਾਰਟੀ ਦਾ ਸਹਿ ਪਰਿਵਾਰੀ ਹੈ ਜੀ ਤੇ ਕਾਂਗਰਸ ਕਿੱਥੇ ਛੁੱਟ ਗਈ ਕਾਂਗਰਸ ਦਾ ਨਾਲੇ ਲਈ ਫਿਰਦੇ ਆ ਅਰਵਿੰਦ ਕੇਜਰੀਵਾਲ ਨੂੰ ਕੀ ਡਰ ਹੈ ਅਰਵਿੰਦ ਕੇਜਰੀਵਾਲ ਰਹਿ ਗਿਆ ਆਮ ਆਦਮੀ ਪਾਰਟੀ ਖਤਮ ਹੋ ਚੁੱਕੀ ਹੈ ਅਰਵਿੰਦ ਕੇਜਰੀਵਾਲ ਦਾ ਦਿਲ ਬਹੁਤ ਛੋਟਾ ਹੈ ਸੋ ਇਹਦਾ ਮਤਲਬ ਆਮ ਆਦਮੀ ਪਾਰਟੀ 'ਚ ਕਿੱਡੀ ਕੁ ਤਕੜੀ ਵਰਕਰ ਅਤੇ ਲੀਡਰਸ਼ਿਪ ਕ੍ਰਾਈਸਿਸ ਚੰਡੀਗੜ੍ਹ 'ਚ ਹੈਗੀ ਹੈ ਤੁਹਾਡੇ ਸਾਹਮਣੇ ਹੀ ਹੈ ਚੰਦਰਮੁਖੀ ਸ਼ਰਮਾ ਜੀ ਨੇ ਪਤਾ ਨਹੀਂ ਇਹੋ ਜਿਹੀ ਕੀ ਉਹਨਾਂ ਨੂੰ ਗੱਲ ਕਹੀ ਪਹਿਲਾਂ ਇਹ ਗੱਲਾਂ ਦਾ ਜਵਾਬ ਤਾਂ ਦੇ ਦਿਓ ਵੀ ਤੁਹਾਡੇ ਅੰਦਰ ਵੀ ਜਿਹੜੇ ਤਿੰਨ ਧੜੇ ਬਣ ਚੁੱਕੇ ਅਤੇ ਟਿਕਟਾਂ ਦੀ ਲੜਾਈ 'ਚ ਕਿਹੜਾ ਧੜਾ ਕਿਤੇ ਭਾਰੂ ਰਹੇਗਾ ਉਹ ਹਿਸਾਬ ਨਾਲ ਤੁਰਿਓ ਟਿਕਟਾਂ ਟੁਕਟਾਂ ਤੁਹਾਨੂੰ ਕਿਤੇ ਨਹੀਂ ਮਿਲਣੀਆਂ ਜੀ ਸਾਹਿਬ ने बीजेपी जिहड़ी है वह खत्म करती हूँ नरेंद्र मोदी का नाम ही आता है अज तक अरविंद केजरीवाल यूपी नहीं बढ़िया सो और बीजेपी की बी टीम बन के मैं लगता है अरविंद केजरीवाल ने काम किया सारे दर्शकों का बहुत बहुत स्वागत है चंडीगढ़ दे विच आम आदमी पार्टी ने एक प्रेस कॉन्फ्रेंस की चंडीगढ़ यूनिट ने आम आदमी पार्टी दे और उदे विच उन्होंने एक पोस्टर लॉन्च किया मैं थानू पोस्टर पढ़ के सुना दिना कि 25 साल क्यों किए खराब बीजेपी कांग्रेस दो जवाब इदे विच सब तो वड्डी इंट्रस्टिंग गल है कि जेडे बंदे सवाल पूछ रहे ने कांग्रेस और बीजेपी नू उही पिछले 25 साल कांग्रेस और बीजेपी दे विच रहे ने और वो कोई डिप्टी मेयर रहा कोई किसी अहदे ते रहा कोई कोई किसी अहदे ते रहा इस ते उपर गलबात करन लई साडे नाल वालिया साहब ने जेडे कि पहला आम आदमी पार्टी के स्पोक्सपर्सन रहे ने एडवोकेट ने वालिया साहब बहुत बहुत स्वागत है जी धन्यवाद बहुत बहुत जी थोड़े दर्शकों सत श्री अकाल जी वालिया साहब ये जो पोस्टर लॉन्च किया है तुसीं तां आम आदमी पार्टी नू इन्ने सालों तो देख रहे हो और बहुत नेड़ियों देखिया इहदे बारे साडे दर्शकों नू दसो जरा देखो सब तो वड्डी गल तो मैं तो यह पोस्टर ते तां देख के हासी आती है जे तुसीं मंच ते विराजमान जे लोग देखो तो वह भी देख के थोड़ा हैरानी होएगी कि मैं तो लगता कि चंडीगढ़ च आम आदमी पार्टी यूनिट जी उधार की यूनिट चल रही है मतलब यह प्रतीत हो रहा है कि जिमें 2013 तो बाद जिथे जिहड़े चंडीगढ़ 1,08,000 वोट 2014 के इलैक्शन गुलपनाग जी पई सी तो वह आम आदमी पार्टी की यूनिट अच्छ कोई चंडीगढ़ का बंदा नहीं लभे इन्हों एक तो पहला जो पोस्टर की गल तुसी कर रहे हो पोस्टर देखो एक पासे तो है श्री हरमोहन धवन जी साडे सत्कार योग सीनियर लीडर भी ने जिहड़े कि शहर दे ते उन्होंने पिछले 25 सालों का जो जो जिक्र किया जा रहा है इस पोस्टर च ते 25 सालों पिछलिया च बीजेपी च भी रहे ने कांग्रेस च भी रहे ने वह सत्ता का सुख उन्होंने भोगया दूजे उस च मैं फिर कहूँगा कि कांग्रेस तो कटे हुए तो छड़े हुए दो लीडर भी जिहड़े इस च हैं ने एक तो चंद्रमुखी शर्मा जी जो कांग्रेस के सीनियर लीडर रहे ने 2017 के इलैक्शन तो बाद उन्होंने जोड़ा है एक तरह से कांग्रेस तो जो एंटी पार्टी एक्टिविटी के हिसाब न वो कढ़ दिता गया पार्टी चो कांग्रेस चो तो मुड़ के मनीष तिवारी जी के करीबी हो गए तो मनीष तिवारी जी इलैक्शन इतने रहे उन्होंने तो भी कुछ नहीं लभ्या होना तो कुछ लीडरशिप की चाह सी कि मैं कोई वड्डा लीडर बना तो आम आदमी पार्टी आके इलैक्शन जिहड़े प्रभारी जिहड़े हैगे इलैक्शन दे जिहड़े मैनेजमेंट दे देखण दे जिहड़े हैड जिहड़े चंडीगढ़ आम आदमी पार्टी उन्होंने बनाया उहदे नाल ही तीसरे कौन ने तीसरे प्रदीप छाबड़ा जी प्रदीप छाबड़ा जी वह ने कि जिहड़े 2 महीने पहला कांग्रेस सीगे ते 6 साल कांग्रेस के प्रधान रहे कांग्रेस प्रदेश कमेटी के ते 3 वारी MC रहे कांग्रेस तो ते 2 वारी मेयर रहे 1 वारी डिप्टी मेयर रहे ने कांग्रेस तो तो पिछले 25 सालों चो सुख जिहड़ा हैगा वो जिहड़ा जिहनूं कहिंदे फैसिलिटीज जिहड़ियां हैगियां वो जिहड़ा सत्ता दा जिहड़ा लाभ उन्होंने वो 25 साल कांग्रेस लै के जिहड़ा रहा तो हुण जदों कांग्रेस ने शोकार नोटिस उन्होंने देता तो उन्होंने लग्या कि हुण मैनूं कढ़णगे तो अचानक उन्होंने बिना कोई प्रेस कॉन्फ्रेंस करे मीडिया नूं इनवाइट करके तो उन्होंने कांग्रेस छड्डती तो जाके आम आदमी पार्टी दा सह प्रभारी चंडीगढ़ दे वो आम आदमी पार्टी के बन गए सो कांग्रेस तो कटे हुए तो छड़े हुए तो बीजेपी के जिहड़े जिन्हों नूं ये नहीं पता कि धवन साहब एक हफ्ता पहला स्टेटमेंट उन्होंने आई थी अखबार कि कांग्रेस ना मिलकर वो MC का इलैक्शन लड़न गए
ਤੇ ਹਫਤੇ ਬਾਅਦ ਹੁਣ ਅੱਜ ਉਹ ਆਮ ਆਦਮੀ ਪਾਰਟੀ ਦੀ ਪੀਸੀ ਕਰ ਰਹੇ ਨੇ ਉਹਨਾਂ ਦੇ ਘਰੇ ਹੋ ਰਹੀ ਹੈ ਤੇ ਅਗਲੇ ਹਫਤੇ ਪਤਾ ਨਹੀਂ ਕਿਹੜੀ ਪਾਰਟੀ 'ਚ ਉਹਨਾਂ ਨੇ ਚਲੇ ਜਾਣਾ ਸੋ ਉਹ ਸਵਾਲ ਕਰ ਰਹੇ ਨੇ ਇਹ ਸਵਾਲ ਮੈਂ ਤਾਂ ਕਹੂੰਗਾ ਕਿ ਇਹ ਸਵਾਲ ਆਮ ਆਦਮੀ ਪਾਰਟੀ ਦੇ ਲੀਡਰ ਨਹੀਂ ਕਰ ਰਹੇ ਇਹ ਬੀਜੇਪੀ ਔਰ ਕਾਂਗਰਸ ਦੇ ਕੱਢੇ ਤੇ ਛੱਡੇ ਹੋਏ ਲੋਕ ਆਪਣੇ ਆਪ ਨੂੰ ਕਰ ਰਹੇ ਹੈ ਕਿ ਅਸੀਂ 25 ਸਾਲਾਂ 'ਚ ਕੀ ਕੀਤਾ ਤਾਂ ਜੇ ਉਹ ਪਿਛਲੇ 25 ਸਾਲ 'ਚ ਉਹ ਸੁੱਖ ਭੋਗਦੇ ਹੋਏ ਸੱਤਾ ਦਾ ਕੁਛ ਨਹੀਂ ਕਰ ਸਕੇ ਤਾਂ ਹੁਣ ਆਮ ਆਦਮੀ ਪਾਰਟੀ 'ਚ ਆ ਕੇ ਕੀ ਕਰ ਲੈਣਗੇ ਕਿਉਂਕਿ ਸੱਤਾ ਤਾਂ ਉਹਨਾਂ ਨੇ ਇੰਜੋਏ ਕੀਤੀ ਆ ਵੱਡੇ ਵੱਡੇ ਅਹੁਦਿਆਂ 'ਤੇ ਉਹ ਰਹੇ ਨੇ ਇੱਕ ਮੈਂ ਹੋਰ ਇੱਕ ਛੋਟੀ ਜਿਹੀ ਗੱਲ ਨਾਲ ਐਡ ਕਰ ਦੇਣਾ ਚਾਹੁੰਦਾ ਹਾਂ ਕਿ ਆਮ ਆਦਮੀ ਪਾਰਟੀ ਚੰਡੀਗੜ੍ਹ ਵਿੱਚ ਕਿੱਡੀ ਵੱਡੀ ਲੀਡਰਸ਼ਿਪ ਕ੍ਰਾਈਸਿਸ ਹੈ ਤਾਂ ਮੈਂ ਤੁਹਾਨੂੰ ਦੱਸ ਦਿੱਤਾ ਕਿ ਆਮ ਆਦਮੀ ਪਾਰਟੀ ਆਧਾਰ ਦੇ ਕਿ ਕਾਂਗਰਸ ਅਕਾਲੀ ਕਾਂਗਰਸ ਤੇ ਬੀਜੇਪੀ ਦੇ ਲੀਡਰਾਂ ਦੇ ਆਧਾਰ ਤੇ ਚੱਲ ਰਹੀ ਹੈ ਚੰਡੀਗੜ੍ਹ ਦੇ ਵਿੱਚ ਤੇ ਨਾਲ ਹੀ ਇੱਕ ਹੋਰ ਮੈਂ ਗੱਲ ਦੱਸਦਾ ਕਿ ਪ੍ਰੇਮ ਗਰਗ ਜੀ ਪ੍ਰਧਾਨ ਨੇ ਆਮ ਆਦਮੀ ਪਾਰਟੀ ਚੰਡੀਗੜ੍ਹ ਦੇ ਯੂਨਿਟ ਦੇ ਪਰ ਉਹ ਰਹਿੰਦੇ ਕਿੱਥੇ ਨੇ ਪੰਚਕੂਲਾ 'ਚ ਸੋ ਇੱਥੋਂ ਪਤਾ ਲੱਗਦਾ ਹੈ ਕਿ ਚੰਡੀਗੜ੍ਹ 'ਚ ਆਮ ਆਦਮੀ ਪਾਰਟੀ ਦੇ ਪੱਲੇ ਕੀ ਹੈਗਾ ਜਿਹੜੇ ਉਹ ਸੁਪਨੇ ਦੇਖ ਰਹੇ ਨੇ ਇੱਥੇ ਐਮ ਸੀ ਇਲੈਕਸ਼ਨ ਲੜਨ ਦੇ ਕਿ ਉਹਨਾਂ ਨੂੰ ਪ੍ਰਧਾਨ ਵੀ ਜਿਹੜਾ ਪੰਚਕੂਲਿਓਂ ਲਿਆ ਕੇ ਹਰਿਆਣੇ 'ਚੋਂ ਲਿਆ ਕੇ ਹੁਣ ਕੱਲ੍ਹ ਨੂੰ ਭਗਵੰਤ ਮਾਨ ਸਾਹਿਬ ਨੂੰ ਆਪਾਂ ਕਹਿ ਦਈਏ ਕਿ ਜੀ ਤੁਸੀਂ ਜੀ ਹਰਿਆਣਾ ਯੂਨਿਟ ਦੇ ਪ੍ਰਧਾਨ ਹੋ ਉਹ ਰਹਿਣ ਵਾਲੇ ਪੰਜਾਬ ਦੇ ਨੇ ਉਹ ਕਿੰਨੀ ਹਾਸੋਹੀਣੀ ਗੱਲ ਹੁੰਦੀ ਹੈ ਤਾਂ ਇਵੇਂ ਚੰਡੀਗੜ੍ਹ ਦਾ ਪ੍ਰਧਾਨ ਹਰਿਆਣੇ ਦਾ ਰਹਿਣ ਵਾਲਾ ਹੈ ਸੋ ਇਹਦਾ ਮਤਲਬ ਆਮ ਆਦਮੀ ਪਾਰਟੀ 'ਚ ਕਿੱਡੀ ਕੁ ਤਕੜੀ ਵਰਕਰ ਅਤੇ ਲੀਡਰਸ਼ਿਪ ਕ੍ਰਾਈਸਿਸ ਚੰਡੀਗੜ੍ਹ 'ਚ ਹੈਗੀ ਹੈ ਤੁਹਾਡੇ ਸਾਹਮਣੇ ਹੀ ਹੈ ਅਤੇ ਫਿਰ ਮੈਂ ਕਹੂੰਗਾ ਕਿ ਉਧਾਰ ਦੇ ਖਾਤੇ 'ਤੇ ਆਮ ਆਦਮੀ ਪਾਰਟੀ ਚੱਲ ਰਹੀ ਹੈ ਅਤੇ ਕੱਲ੍ਹ ਨੂੰ ਪਤਾ ਨਹੀਂ ਇਹ ਜਿੱਤਣ ਤੋਂ ਬਾਅਦ ਜਿਹੜੇ ਲੀਡਰ ਨੇ ਇਹ ਕੀ ਕਰਨਗੇ ਅਤੇ ਫਿਰ ਕਿਤੇ ਮੈਨੂੰ ਲੱਗਦਾ ਐਂ ਨਾ ਹੋਵੇ ਜੇ 2-4 ਸੀਟਾਂ ਆ ਵੀ ਗਈਆਂ ਇਹ ਫਿਰ ਮੁੜ ਕੇ ਆਮ ਆਦਮੀ ਪਾਰਟੀ 'ਤੇ ਸਵਾਲ ਪੁੱਛਣ ਲੱਗ ਜਾਣ ਕਿ ਜੀ ਕਿਵੇਂ ਰਹੇ 4 ਸਾਲ ਰਹਿਣ ਆਮ ਆਦਮੀ ਪਾਰਟੀ 'ਤੇ ਮੁੜ ਕੇ ਉਹਨਾਂ ਨੂੰ ਸਵਾਲ ਪੁੱਛਣ ਲੱਗ ਜਾਣਾ ਇਹ ਤਾਂ ਇਹ ਜਾਪਦਾ ਮੈਨੂੰ ਵਾਲੀਆ ਸਾਹਿਬ ਤੁਸੀਂ ਜਿਸ ਤਰ੍ਹਾਂ ਗੱਲ ਕਹੀ ਵੀ ਉਧਾਰ ਦੇ ਲੀਡਰਾਂ ਤੋਂ ਚੱਲ ਰਹੀ ਹੈ ਆਮ ਆਦਮੀ ਪਾਰਟੀ ਚੰਦਰਮੁਖੀ ਸ਼ਰਮਾ ਕਾਂਗਰਸ 'ਚ ਰਹੇ ਇੰਨੇ ਸਾਲ ਉਹਨਾਂ ਦਾ ਬੜਾ ਲੰਬਾ ਕੈਰੀਅਰ ਹੈ ਪ੍ਰਦੀਪ ਛਾਬੜੇ ਦਾ ਬੜਾ ਲੰਬਾ ਕੈਰੀਅਰ ਹੈ ਹਰਮੋਹਨ ਧਵਨ ਜੀ ਦਾ ਤਾਂ ਸਾਨੂੰ ਪਤਾ ਹੀ ਹੈ ਵੀ ਕੋਈ ਭਰੋਸਾ ਨਹੀਂ ਉਹਨਾਂ ਦਾ ਕਦੋਂ ਕਿਹੜੀ ਪਾਰਟੀ ਜੁਆਇਨ ਕਰ ਜਾ ਹੁਣ ਤੁਹਾਨੂੰ ਕੀ ਲੱਗਦਾ ਹੈ ਵੀ ਜਿਸ ਤਰੀਕੇ ਇਹਨਾਂ ਦਾ ਲੀਡਰਸ਼ਿਪ ਕ੍ਰਾਈਸਿਸ ਹੈਗਾ ਚੰਡੀਗੜ੍ਹ ਦੇ ਵਿੱਚ ਤੁਹਾਨੂੰ ਲੱਗਦਾ ਵੀ ਇਹ ਕਾਮਯਾਬ ਹੋ ਜਾਣਗੇ ਲੋਕਾਂ ਨੂੰ ਕਨਵਿੰਸ ਕਰਨ 'ਚ ਕਿ ਜੀ ਤੁਸੀਂ ਕਾਂਗਰਸ ਨੂੰ ਵੀ ਛੱਡੋ ਅਤੇ ਬੀਜੇਪੀ ਨੂੰ ਵੀ ਛੱਡੋ ਅਤੇ ਇਸ ਵਾਰ ਸਾਨੂੰ ਟਰਾਈ ਕਰੋ ਨਹੀਂ ਪਰ ਗੱਲ ਤਾਂ ਦੇਖੋ ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਇਹ ਕਿਹੜੇ ਮੂੰਹ ਨਾਲ ਕਹਿਣਗੇ ਕਿ ਕਾਂਗਰਸ ਨੂੰ ਵੀ ਛੱਡੋ ਅਤੇ ਬੀਜੇਪੀ ਨੂੰ ਵੀ ਛੱਡਣ ਜੀ ਜਦੋਂ ਕਾਂਗਰਸ ਵਾਲੇ ਇਹਨਾਂ ਦੇ ਲੀਡਰ ਬਣ ਗਏ ਦੇਖੋ ਇੱਕ ਬੰਦਾ 6 ਮਹੀਨੇ ਪਹਿਲਾਂ ਕਾਂਗਰਸ ਦਾ ਪ੍ਰਧਾਨ ਹੁੰਦਾ ਜੀ ਅੱਜ ਉਹ ਆਮ ਆਦਮੀ ਪਾਰਟੀ ਦਾ ਸਹਿ ਪ੍ਰਭਾਰੀ ਹੈ ਜੀ ਅਤੇ ਕਾਂਗਰਸ ਕਿੱਥੇ ਛੁੱਟ ਗਈ ਕਾਂਗਰਸ ਨੂੰ ਤਾਂ ਨਾਲੇ ਲਈ ਫਿਰਦੇ ਹੈ ਇੱਕ ਚੰਦਰਮੁਖੀ ਸ਼ਰਮਾ ਜੀ ਵੀ ਕਾਂਗਰਸ ਤੋਂ ਨੇ ਉਹ ਵੀ ਕਾਂਗਰਸ ਨੂੰ ਨਾਲ ਲਈ ਫਿਰਦੇ ਹੈ ਅਤੇ ਉਹ ਤੋਂ ਬਾਅਦ ਧਮਨ ਸਾਹਿਬ ਤੋਂ ਫਿਰ ਅਦਾਫੇ ਦਿੱਤਾ ਉਹ ਬੀਜੇਪੀ 'ਚ ਵੀ ਕਹਿ ਸਕਦੇ ਉਹਨਾਂ ਨੂੰ ਅਕਾਲੀਆਂ 'ਚ ਵੀ ਕਹਿ ਸਕਦੇ ਸੋਰੀ ਆਪਣਾ ਕਾਂਗਰਸ 'ਚ ਵੀ ਕਹਿ ਸਕਦੇ ਨੇ ਉਹਨਾਂ ਦਾ ਆਪਣਾ ਵਿਕਾਸ ਮੰਚ ਵੀ ਹੈ ਅਤੇ ਕੋਈ ਵੱਡੀ ਗੱਲ ਨਹੀਂ ਇਲੈਕਸ਼ਨ ਆਉਂਦੇ ਉਹ ਕਹਿ ਦੇਣ ਫਿਰ ਜੀ ਮੈਂ ਤਾਂ ਜਾਂ ਕਾਂਗਰਸ ਨਾਲ ਜਾ ਰਿਹਾ ਬੀਜੇਪੀ ਨਾਲ ਜਾ ਰਿਹਾ ਹੋਰ ਨਹੀਂ ਪਤਾ ਕੱਲ੍ਹ ਨੂੰ 2 MC ਜੇ ਉਹਨਾਂ ਨੇ ਜਿੱਤ ਵੀ ਗਏ ਜਾਂ ਬੀਜੇਪੀ ਜਾਂ ਕਾਂਗਰਸ ਨੂੰ 2 MC ਦਾ ਘਾਟਾ ਪੈਂਦਾ ਹੋਇਆ ਅਤੇ ਜਾ ਕੇ ਉਹਨਾਂ ਨਾਲ ਮੁੜ ਕੇ ਆਮ ਆਦਮੀ ਪਾਰਟੀ 'ਤੇ ਜਾ ਕੇ ਉੱਥੇ ਲੜ ਲੈਣ ਉਹਨਾਂ ਨੇ ਜਾ ਕੇ ਰਲਾ ਲੈਣ ਰਲਾ ਕੇ ਸਰਕਾਰ ਬਣਾ ਕੇ ਕੋਈ ਪ੍ਰਪੋਜ਼ਲ ਰੱਖ ਦੇਣ ਸੋ ਇਹ ਤਾਂ ਮੈਂ ਉਹੀ ਕਹਿੰਦਾ ਕਿ ਤਾਂ ਹੀ ਮੈਂ ਆਧਾਰ ਦੀ ਗੱਲ ਕਰੀ ਹੈ ਅਤੇ ਚੰਡੀਗੜ੍ਹ 'ਚੋਂ ਕਿੱਥੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਉਹ ਕਿੱਥੇ ਆਮ ਆਦਮੀ ਪਾਰਟੀ ਦੇ ਲੋਕ ਮੈਂ ਤਾਂ ਤੁਹਾਡੇ ਜ਼ਰੀਏ ਕਹਿਣਾ ਚਾਹੁੰਦਾ ਉਹ ਆਮ ਆਦਮੀ ਪਾਰਟੀ ਦੇ ਲੋਕਾਂ ਨੂੰ ਵੀ ਤੁਸੀਂ ਸਵਾਲ ਤਾਂ ਕਰੋ ਕੱਲ੍ਹ ਨੂੰ ਤੁਸੀਂ ਇੱਕ ਹੋਰ ਮੈਂ ਉਹ ਸਵਾਲ ਮੈਂ ਇਸ ਕਰਕੇ ਕਰਨਾ ਚਾਹੁੰਦਾ ਕੱਲ੍ਹ ਇੱਕ ਹੋਰ ਐਗਜ਼ਾਮਪਲ ਸਾਹਮਣੇ ਆਈ ਜੀ ਜਦੋਂ ਪ੍ਰੈਸ ਕਾਨਫਰੰਸ ਹੋਈ ਤਾਂ ਆਪਣਾ ਸੰਦੀਪ ਭਾਰਦਵਾਜ ਜੀ ਇੱਕ ਸੀਨੀਅਰ ਲੀਡਰ ਸਾਡੇ ਵੱਡੇ ਭਰਾ ਵੀ ਨੇ ਸੀਨੀਅਰ ਆਗੂ ਕਾਂਗਰਸ ਦੇ ਜਿਹੜੇ ਆ ਉਹ ਚੱਲਦੀ ਪ੍ਰੈਸ ਕਾਨਫਰੰਸ 'ਚ ਬਕਾਇਦਾ ਇੱਕ ਕੁਰਸੀ ਡਾਹ ਕੇ ਕਿਸੇ ਬੰਦੇ ਨੂੰ ਕਹਿ ਕੇ ਰਿਕੁਐਸਟ ਕਰਕੇ ਚੱਲਦੀ ਪ੍ਰੈਸ ਕਾਨਫਰੰਸ ਕੁਰਸੀ ਡਾਹ ਕੇ ਬੈਠੇ ਜੀ ਅਤੇ ਕੁਰਸੀ ਡਾਹ ਕੇ ਬੈਠੇ ਚੰਦਰਮੁਖੀ ਸ਼ਰਮਾ ਜੀ ਨੇ ਪਤਾ ਨਹੀਂ ਇਹੋ ਜਿਹੀ ਕੀ ਉਹਨਾਂ ਨੂੰ ਗੱਲ ਕਹੀ ਅਤੇ ਉਹਨਾਂ ਨੂੰ ਇਮੀਡੀਏਟਲੀ ਅੱਧੇ ਸਕਿੰਟ 'ਚ ਉੱਠ ਕੇ ਕੁਰਸੀ ਛੱਡ ਕੇ ਜਾਣਾ ਪਿਆ ਉਹ ਘਰ ਚਲੇ ਗਏ ਅਤੇ ਅੱਜ ਦੀ ਮੈਂ ਜੋ ਫੇਸਬੁੱਕ ਦੀ ਪੋਸਟ ਦੇਖ ਰਿਹਾ ਉਹਨਾਂ ਦੀ ਤਾਂ ਉਹਨਾਂ ਨੇ ਜੋ ਕਿਹਾ ਕਿ ਜਿੱਥੇ ਬੇਇੱਜ਼ਤ ਹੁੰਦੀ ਉੱਥੇ ਨਹੀਂ ਜਾਣਾ ਚਾਹੀਦਾ ਜਿੱਥੇ ਬੁਲਾਇਆ ਜਾਂਦਾ ਉੱਥੇ ਜਾਣਾ ਚਾਹੀਦਾ ਹੈ ਤਾਂ ਉਸ ਤੋਂ ਸਾਬਿਤ ਹੁੰਦਾ ਹੈ ਕਿ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਤਾਂ ਚੰਡੀਗੜ੍ਹ 'ਚ ਹੈ ਹੀ ਨਹੀਂ ਜਿਹੜੀ ਕਾਂਗਰਸ ਦੀ ਲੀਡਰਸ਼ਿਪ ਵੀ ਲਿਆਉਂਦੀ ਹੈ ਉਹਨਾਂ 'ਚ ਵੀ ਦੋ ਧੜੇ ਜਿਹੜੇ ਚੰਦਰਮੁਖੀ ਸ਼ਰਮਾ ਧੜਾ ਔਰ ਜਿਹੜਾ ਆਪਣਾ ਇਹ ਪ੍ਰਦੀਪ ਛਾਬੜਾ ਧੜਾ ਉਹਨਾਂ 'ਚ ਵੀ ਇਸ ਪੱਧਰ 'ਤੇ ਲੜਾਈ ਚੱਲ ਰਹੀ ਹੈ ਕਿ ਚੱਲਦੀ ਪ੍ਰੈਸ ਕਾਨਫਰੰਸ ਦਾ ਵੀ ਮਰਿਆਦਾ ਦਾ ਖਿਆਲ ਨਹੀਂ ਰੱਖਿਆ ਜਾਂਦਾ ਉੱਥੇ ਵੀ ਇੱਕ ਦੂਜੇ ਦੇ ਨਾਲ ਲੀਡਰਾਂ ਦੇ ਨਾਲ ਜੁੜੇ ਲੋਕਾਂ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਹੁਣ ਕਿਹੜੇ ਸੁਧਾਰ ਦੀ ਗੱਲਾਂ ਕਰਨਗੇ ਕਿਹੜੇ MC ਬੁਲਾ ਕੇ ਇਹ ਅੱਗੇ ਤੁਰਨ ਦੀ ਗੱਲਾਂ ਕਰਨਗੇ ਕਿਹੜੇ ਇਹ 25 ਸਾਲ ਵਾਲੇ ਜਵਾਬ ਕਾਂਗਰਸ ਅਤੇ ਬੀਜੇਪੀ ਨੂੰ ਪੁੱਛਣਗੇ ਪਹਿਲਾਂ ਇਹ ਗੱਲਾਂ ਦਾ ਜਵਾਬ ਤਾਂ ਦੇ ਦਿਓ ਵੀ ਤੁਹਾਡੇ ਅੰਦਰ ਵੀ ਜਿਹੜੇ 3 ਧੜੇ ਬਣ ਚੁੱਕੇ ਨੇ ਹੁਣ ਹਰਮੋਹਨ ਧਵਨ ਦਾ ਅਲੱਗ ਧੜਾ ਜੀ ਪ੍ਰਦੀਪ ਛਾਬੜੇ ਦਾ ਅਲੱਗ ਧੜਾ ਹੈ ਅਤੇ ਚੰਦਰਮੁਖੀ ਸ਼ਰਮਾ ਦਾ ਅਲੱਗ ਧੜਾ ਹੈ ਆਮ ਆਦਮੀ ਪਾਰਟੀ ਦਾ ਧੜਾ ਤਾਂ ਖਤਮ ਕਰਤਿਆ ਇਹਨਾਂ ਨੇ ਜੀ ਤੇ
ਉਹ ਹੁਣ ਤਿੰਨਾਂ ਦੀ ਅੱਗੇ ਦੇਖਣ ਵਾਲੀ ਬੜੀ ਮਜ਼ੇਦਾਰ ਗੱਲ ਹੋਏਗੀ ਕਿ ਜੇ ਟਿਕਟਾਂ ਦੀ ਲੜਾਈ ਹੋਣੀ ਹੈ ਤੇ ਟਿਕਟਾਂ ਦੀ ਲੜਾਈ 'ਚ ਕਿਹੜਾ ਤੜਾ ਕਿਤੇ ਭਾਰੂ ਰਹੇਗਾ ਕਿਉਂਕਿ ਮੈਂ ਕੱਲ੍ਹ ਕਿਤੇ ਬੈਠਾ ਮੈਨੂੰ ਖਬਰ ਆ ਰਹੀ ਸੀਗੀ ਕਿ 22 ਸੈਕਟਰ 'ਚ 3 ਬੰਦੇ ਕਲੇਮ ਕਰ ਰਹੇ ਨੇ ਟਿਕਟ ਜੀ ਚੰਦਰਮੁਖੀ ਸ਼ਰਮਾ ਵਾਲਾ ਬੰਦਾ ਕਹਿੰਦਾ ਮੈਨੂੰ ਟਿਕਟ ਮਿਲਣੀ ਹੈ ਪ੍ਰਦੀਪ ਛਾਵੜਾ ਵਾਲਾ ਕਹਿੰਦਾ ਮੈਨੂੰ ਟਿਕਟ ਮਿਲਣੀ ਹੈ ਹਰਮੋਹਨ ਧਵਨ ਵਾਲਾ ਕਹਿੰਦਾ ਮੇਰੀ ਟਿਕਟ ਪੱਕੀ ਹੋ ਗਈ ਤੇ ਹੁਣ ਆਮ ਆਦਮੀ ਪਾਰਟੀ ਵਾਲੇ ਬੰਦੇ ਨੂੰ ਸਮਝ ਨਹੀਂ ਆ ਰਿਹਾ ਮੈਂ ਕਿੱਥੇ ਜਾਵਾਂ ਕਿ ਇਹਨਾਂ ਦੀ ਟਿਕਟਾਂ ਤਾਂ ਪਹਿਲਾਂ ਹੀ ਪੱਕੀਆਂ ਹੋ ਗਈਆਂ ਸੋ ਇਹ ਹਾਲਾਤ ਚੰਡੀਗੜ੍ਹ 'ਚ ਪੈਦਾ ਹੋ ਚੁੱਕੇ ਨੇ ਮਤਲਬ ਤੁਹਾਡੀ ਗੱਲਬਾਤ ਤੋਂ ਇਹ ਨਿਕਲ ਕੇ ਆ ਰਿਹਾ ਹੈ ਕਿ ਜਿਹੜਾ ਆਮ ਆਦਮੀ ਪਾਰਟੀ ਦਾ ਅਸਲੀ ਵਰਕਰ ਸੀ ਉਹ ਤਾਂ ਹੁਣ ਅੱਜ ਦੀ ਡੇਟ 'ਚ ਹੋ ਚੁੱਕਾ ਇਗਨੋਰ ਠੀਕ ਹੈ ਅਤੇ ਜਿਹੜਾ ਸੀਗਾ ਪ੍ਰਦੀਪ ਛਾਬੜੇ ਦੀ ਟੀਮ ਉਹ ਆ ਗਈ ਚੰਦਰਮੁਖੀ ਸ਼ਰਮਾ ਦੀ ਟੀਮ ਆ ਗਈ ਹਰਮੋਹਨ ਧਵਨ ਦੀ ਟੀਮ ਆ ਗਈ ਹੁਣ ਇਹ ਪੂਰੀ ਖਿਚੜੀ ਪੱਕ ਚੁੱਕੀ ਹੈ ਇੱਕ ਆਮ ਆਦਮੀ ਪਾਰਟੀ ਦੇ ਵਿੱਚ ਠੀਕ ਹੈ ਅੱਛਾ ਜੇ ਫਰਜ਼ ਕਰੋ ਤੁਹਾਡੇ ਹਿਸਾਬ ਨਾਲ ਚੱਲਿਆ ਜਾਵੇ ਫਿਰ ਤਾਂ ਇਹ ਜਿੱਤਣਾ ਇਹਨਾਂ ਲਈ ਬੜਾ ਮੁਸ਼ਕਲ ਹੋ ਜਾਣਾ ਹੋ ਜਾਏਗਾ ਕਿਉਂਕਿ ਇੱਕ ਦੂਜੇ ਨੂੰ ਹੀ ਹਰਾਉਣ ਲੱਗ ਜਾਣਗੇ ਇਹ ਦੇਖੋ ਇਹ ਤੁਹਾਡਾ ਗੱਲ ਜਿਹੜਾ ਸਵਾਲ ਬੜਾ ਵਾਜਿਬ ਅਤੇ ਜਾਇਜ਼ ਹੈ ਕਿਉਂਕਿ ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਅੱਜ ਦੀ ਡੇਟ 'ਚ ਇਹ ਹੋ ਰਿਹਾ ਹੈ ਕਿ ਜੋ ਲਾਲਚ ਦਿੱਤਾ ਜਾ ਰਿਹਾ ਜੋ ਮੈਨੂੰ ਲੱਗ ਰਿਹਾ ਕਿਉਂਕਿ ਇੱਕ ਦੋ ਬੰਦੇ ਨਾਲ ਮੇਰੀ ਗੱਲ ਹੋਈ ਹੈ ਜਿਹਨਾਂ ਨੇ ਜੁਆਇਨ ਕੀਤੀ ਆਮ ਆਦਮੀ ਪਾਰਟੀ ਕਾਂਗਰਸ ਤੋਂ ਅਤੇ ਲਾਲਚ ਜੋ ਦਿੱਤਾ ਜਾ ਰਿਹਾ ਜਿਹਨੂੰ ਪਤਾ ਹੈ ਕਿ ਕਾਂਗਰਸ ਤੋਂ 1% ਵੀ ਉਹਨੂੰ ਟਿਕਟ ਨਹੀਂ ਮਿਲਣੀ ਜੀ ਤਾਂ ਉਹਨੂੰ ਟਿਕਟ ਦਾ ਲਾਲਚ ਦੇ ਕੇ ਲਿਆਇਆ ਜਾ ਰਿਹਾ ਕਿ ਭਾਈ ਤੇਰੀ ਟਿਕਟ ਪੱਕੀ ਤੂੰ ਜੁਆਇਨ ਕਰ ਜਾ ਠੀਕ ਹੈ ਹੁਣ ਕੱਲ੍ਹ ਨੂੰ ਉਹੀ ਜੋ ਤੁਸੀਂ ਕੁਐਸਚਨ ਕੀਤਾ ਚੰਦਰਮੁਖੀ ਸ਼ਰਮਾ ਆਪਣੇ ਬੰਦੇ ਨੂੰ ਟਿਕਟ ਦਿਵਾਉਣ ਦੀ ਕੋਸ਼ਿਸ਼ ਕਰੇਗਾ ਅਤੇ ਉੱਧਰ ਪ੍ਰਦੀਪ ਛਾਵੜਾ ਆਪਣੇ ਬੰਦੇ ਨੂੰ ਦਿਵਾਉਣ ਦੀ ਕੋਸ਼ਿਸ਼ ਕਰੇਗਾ ਹਰਮੋਹਨ ਧਵਨ ਨੇ ਆਪਣੇ ਦਿਵਾਉਣ ਦੀ ਕੋਸ਼ਿਸ਼ ਕਰੂਗਾ ਜਿਵੇਂ ਮੈਨੂੰ ਕੱਲ੍ਹ ਇੱਕ ਸੈਕਟਰ ਦਾ ਐਗਜ਼ਾਮਪਲ ਮਿਲਿਆ ਉੱਥੇ ਜੀ ਚੰਦਰਮੁਖੀ ਸ਼ਰਮਾ ਦਾ ਬੰਦਾ ਕਹਿੰਦਾ ਮੇਰੀ ਟਿਕਟ ਪੱਕੀ ਹੈ ਹਰਮੋਹਨ ਧਵਨ ਦਾ ਕਹਿੰਦਾ ਮੇਰੀ ਤਾਂ ਪੱਕੀ ਹੋਏਗੀ ਉਹਨੇ ਕੰਪੇਨਿੰਗ ਵੀ ਸ਼ੁਰੂ ਕਰਤੀ ਪ੍ਰਦੀਪ ਛਾਵੜਾ ਆਪਣੇ ਬੰਦੇ ਨੂੰ ਟਿਕਟ ਦਿਵਾਉਣਾ ਚਾਹੁੰਦਾ ਹੈ ਅਤੇ ਚੌਥੇ ਨੰਬਰ 'ਤੇ ਜਿਹੜਾ ਆਮ ਆਦਮੀ ਪਾਰਟੀ ਦਾ ਵਲੰਟੀਅਰ ਹੈ ਜਿਹੜਾ ਵਿਚਾਰਾ 2013 ਤੋਂ ਪੰਡ ਜਿਹੜੀ ਮੋਢੇ 'ਚ ਚੱਕੀ ਫਿਰਦਾ ਆਮ ਆਦਮੀ ਪਾਰਟੀ ਦੇ ਇਨਕਲਾਬ ਦੇ ਨਾਰੇ ਕ੍ਰਾਂਤੀਕਾਰੀ ਬਣੀ ਫਿਰਦਾ ਹੈ ਉਹ ਤਾਂ ਵਿਚਾਰਾ ਖਤਮ ਹੀ ਹੋ ਗਿਆ ਉਹ ਤਾਂ ਤੁਸੀਂ ਕਿਸੇ 'ਚ ਵੀ ਦੇਖ ਹੀ ਲਿੱਤਾ ਹਾਂਜੀ ਕਿ ਉਸ 'ਚ ਆਮ ਆਦਮੀ ਪਾਰਟੀ ਦਾ ਲੋਕਲੀ ਉਹਨਾਂ ਦਾ ਕੋਈ ਵੀ ਨਹੀਂ ਸੀਗਾ ਨਾ ਪ੍ਰਧਾਨ ਪੰਜਗੁੱਲੇ ਦਾ ਬਾਕੀ ਕਾਂਗਰਸੀ ਜੀ ਤਾਂ ਉਹ ਤੁਹਾਡੇ ਤੁਸੀਂ ਦੇਖ ਹੀ ਲਿੱਤਾ ਸੋ ਇਹ ਤਾਂ ਹੁਣ ਸਾਫ ਹੀ ਹੋ ਗਿਆ ਕਿ ਜਿਹਨੂੰ ਟਿਕਟ ਨਹੀਂ ਮਿਲੇਗੀ ਜਾਂ ਤਾਂ ਉਹ ਵਾਪਸ ਆਪਣੀ ਮਾਂ ਪਾਰਟੀ 'ਚ ਜਾਊਗਾ ਜੀ ਜਾਂ ਫਿਰ ਦੂਏ ਨੂੰ ਹਰਾਏਗਾ ਕਿਉਂਕਿ ਇਹ ਰਹੇਗਾ ਵੀ ਲੈ ਵੀ ਜਿਹਦੇ ਬੰਦੇ ਜ਼ਿਆਦਾ ਹੋਣਗੇ ਮੇਅਰ ਉਹਦਾ ਬਣੂਗਾ ਜੀ ਪਹਿਲਾਂ ਤਾਂ ਮੈਨੂੰ ਉਮੀਦ ਹੈ ਕਿ ਆਮ ਆਦਮੀ ਪਾਰਟੀ ਦੀ ਇੱਕ ਦੋ ਟਿਕਟ ਵੀ ਇੱਕ ਦੋ ਸੀਟ ਵੀ ਆਊਗੀ ਉਹ ਕਿਉਂਕਿ ਹਾਲਾਤ ਜੋ ਇਹੋ ਜਿਹੇ ਬਣੇ ਪਏ ਨੇ ਆਧਾਰ ਦੀ ਚੀਜ਼ ਜਿਹੜੀ ਕਦੀ ਵੀ ਕਾਮਯਾਬ ਨਹੀਂ ਹੁੰਦੀ ਤੇ ਚੰਡੀਗੜ੍ਹ ਯੂਨਿਟ ਆਮ ਆਦਮੀ ਪਾਰਟੀ ਆਧਾਰ ਦੀ ਹੈਗੀ ਹੈ ਤੇ ਪੰਜਾਬ ਦੀ ਜਿਹਨੂੰ ਕਹਿੰਦੇ ਆ ਉਹ 40% ਆਧਾਰ ਦੀ ਹੋ ਗਈ ਅਕਾਲੀ ਤੇ ਕਾਂਗਰਸੀ ਜਿਹੜੇ ਉਹਨਾਂ ਦੇ ਸ਼ਾਮਿਲ ਹੋਣੇ ਸ਼ੁਰੂ ਹੋ ਗਏ ਤੇ ਉਹ ਵੀ 40% ਆਧਾਰ ਦੀ ਹੋ ਹੈ ਤੇ ਜਿਵੇਂ 2017 'ਚ ਪੰਜਾਬ 'ਚ ਹੋਇਆ ਸੀਗਾ ਜਦੋਂ ਹਾਰ ਗਈ ਪਾਰਟੀ ਔਰ ਉਹ ਵੀ ਹਾਰ ਕੇ ਆਪਣੀ ਆਪਣੀ ਮਾਂ ਪਾਰਟੀ 'ਚ ਵਾਪਸ ਚਲੇ ਗਏ ਉਹੀ ਹਾਲ ਚੰਡੀਗੜ੍ਹ 'ਚ ਹੋਣਾ ਸੋ ਉਹ ਐਗਜ਼ਾਮਪਲ ਸਾਡੇ ਕੋਲ ਹੈ 2017 ਦਾ ਸੋ ਉਹੀ ਮੈਂ ਗੱਲ ਕਹਿੰਦਾ ਕਿ ਜੇ ਕੱਲ੍ਹ ਨੂੰ ਜਿੱਤ ਵੀ ਜਾਂਦੇ ਆ ਸਪੋਜ ਦੈਟ ਦੋ ਕੁ MC ਜਿੱਤ ਗਏ ਜੀ ਹਰਮੋਹਨ ਧਵਨ ਦੇ ਜਾਂ ਇੱਕ ਦੋ ਛਾਬੜੇ ਜਿੱਤ ਗਿਆ ਜਾਂ ਇੱਕ ਦੋ ਚੰਦਰਮੁਖੀ ਸ਼ਰਮਾ ਜਿੱਤ ਗਿਆ ਇਸ ਚੀਜ਼ ਦੀ ਕੀ ਗਰੰਟੀ ਹੈ ਕਿਉਂਕਿ ਉਹ ਆਮ ਆਦਮੀ ਪਾਰਟੀ ਦਾ ਹੈ ਨਹੀਂ ਨਾ ਉਹ ਤਾਂ ਕਿ ਇਹਦਾ ਕਾਂਗਰਸ ਦੇ ਹੈ ਜਾਂ ਫਿਰ ਹਰਮੋਹਨ ਧਵਨ ਦੇ ਹੈ ਜੀ ਕੱਲ ਨੂੰ ਸਪੋਜ਼ ਕਰੋ ਕਾਂਗਰਸ ਨੂੰ ਇੱਕ ਦੀ ਲੋੜ ਪੈ ਗਈ ਵੀ ਸਾਨੂੰ 1-2 MC ਦੀ ਲੋੜ ਹੈ ਜੀ ਸਰਕਾਰ ਬਣਾਉਣ ਨੂੰ ਜਾਂ ਬੀਜੇਪੀ ਨੂੰ 1-2 MC ਦੀ ਲੋੜ ਪੈ ਗਈ ਸਰਕਾਰ ਬਣਾਉਣ ਨੂੰ ਇਹ ਟਿਕ ਜਾਣਗੇ ਜਿਹੜੇ 25 ਸਾਲਾਂ ਦਾ ਹਿਸਾਬ ਉਹਨਾਂ ਪਾਰਟੀਆਂ ਤੋਂ ਮੰਗ ਰਹੇ ਜਿਨ੍ਹਾਂ 'ਚ ਆਹ 25 ਸਾਲਾਂ ਤੋਂ ਬੈਠੇ ਰਹੇ ਆਨੰਦ ਮਾਣਦੇ ਰਹੇ ਪੋਸਟਾਂ ਪੁਜੀਸ਼ਨਾਂ ਦਾ ਔਰ ਅਹੁਦਿਆਂ ਦਾ ਅਤੇ ਕੀ ਇਹ ਟਿਕ ਜਾਣਗੇ ਉੱਥੇ ਨਾ ਜਾਣ ਤੋਂ ਮੈਂ ਕਹਿੰਦਾ ਇਹ ਨਾ ਵੀ ਟਿਕੇ ਕਿ ਜਿਹੜੇ MC ਕਾਂਗਰਸ ਤੋਂ ਔਰ ਹਰਮੋਹਨ ਧਵਨ ਦੀ ਪਾਰਟੀ ਤੋਂ ਬਣ ਗਿਆ ਕਿ ਆਮ ਆਦਮੀ ਪਾਰਟੀ 'ਚ ਕੀ ਉਹ ਰੁਕ ਜਾਣਗੇ ਆਮ ਆਦਮੀ ਪਾਰਟੀ 'ਚ ਦੇਖੋ ਜਿਹੜਾ ਬੰਦਾ MC ਬਣਿਆ ਪਹਿਲੀ ਵਾਰੀ ਉਹ ਅਗਲਾ ਜਾ ਕੇ ਆਪਣਾ ਕੱਲ੍ਹ ਬੈਨੀਫਿਟ ਤਾਂ ਲਊਗਾ ਨਾ ਕੱਲ੍ਹ ਨੂੰ ਅਗਲਾ ਕੰਡੀਸ਼ਨ ਰੱਖ ਦਿਓ ਮੈਨੂੰ ਡਿਪਟੀ ਮੇਅਰ ਲਾ ਦਿਓ ਜੀ ਮੈਂ ਤੁਹਾਡੇ ਜਾਣ ਨੂੰ ਤਿਆਰ ਹਾਂ ਪਰ ਸਭ ਤੋਂ ਵੱਡੀ ਗੱਲ ਹੈ ਸੰਵਿਧਾਨ ਦੇ ਮੁਤਾਬਿਕ MC-ਆਂ ਤੇ MLA MP-ਆਂ ਦੇ ਹਿਸਾਬ ਨਾਲ ਐਂਟੀ ਡਿਫੈਕਸ਼ਨ ਲਾਅ ਵੀ ਲਾਗੂ ਨਹੀਂ ਹੁੰਦਾ ਜੀ ਤੁਸੀਂ ਕੱਲ੍ਹ ਨੂੰ ਐਵੇਂ ਨਹੀਂ ਕਹਿ ਸਕਦੇ ਭਾਈ ਵੀ ਇਹ ਆਮ ਆਦਮੀ ਪਾਰਟੀ ਟਿਕਟ ਤੋਂ ਲੜਿਆ ਸੀਗਾ MC ਅਤੇ ਰਲ ਗਿਆ ਜਾ ਕੇ BJP ਜਾਂ ਕਾਂਗਰਸ 'ਚ ਸਿੱਧਾ ਵੀ ਰਲ ਜਾਵੇ ਜਾ ਕੇ ਚਾਹੇ ਪਾਰਟੀ 'ਚ ਪਾਰਟੀ ਬਾਹਰ ਤੋਂ ਸਪੋਰਟ ਨਾ ਕਰੇ ਸਿੱਧੀ ਵੀ ਜੁਆਇਨ ਕਰ ਜਾਵੇ ਤਾਂ ਵੀ ਉਸ 'ਤੇ ਐਂਟੀ ਡਿਫੈਕਸ਼ਨ ਲਾਅ MC 'ਤੇ ਲਾਗੂ ਨਹੀਂ ਹੁੰਦਾ ਤੁਸੀਂ ਕੀ ਕਰ ਲਓਗੇ ਜੀ ਸੋ ਮੈਂ ਉਹੀ ਕਹਿ ਰਿਹਾ ਕਿ ਚੰਡੀਗੜ੍ਹ 'ਚ ਆਮ ਆਦਮੀ ਪਾਰਟੀ ਆਧਾਰ ਦੇ ਖਾਤੇ ਚੱਲ ਰਹੀ ਹੈ ਇਹ ਕੁਛ ਨਹੀਂ ਬਣਨਾ ਹੈ ਅਤੇ ਜਿਹੜੇ ਵਲੰਟੀਅਰ ਕੰਮ ਕਰ ਰਹੇ ਨੇ ਮੈਂ ਉਹਨਾਂ ਨੂੰ ਬੇਨਤੀ ਵੀ ਕਰੂੰਗਾ ਕਿ ਥੋੜ੍ਹਾ ਧਿਆਨ ਨਾਲ ਚੱਲਿਓ ਖਰਚਾ ਖੁਰਚਾ ਉਹ ਹਿਸਾਬ ਨਾਲ ਕਰਿਓ ਅਤੇ ਦੂਜੀ ਗੱਲ ਹੈ ਉਹ ਹਿਸਾਬ ਨਾਲ ਤੁਰਿਓ ਟਿਕਟਾਂ ਟੁਕਟਾਂ ਤੁਹਾਨੂੰ ਕਿਤੇ ਨਹੀਂ ਮਿਲਣੀਆਂ ਇਹ ਟਿਕਟਾਂ ਸਾਰੀਆਂ 3 ਗਰੁੱਪਾਂ 'ਚ ਪਹਿਲਾਂ ਪੂਰੀਆਂ ਹੋ ਲੈਣ ਤੋਂ ਫਿਰ ਤੁਹਾਡੇ ਤੱਕ ਨੰਬਰ ਆਉਣਾ ਹੈ ਠੀਕ ਹੈ ਵਾਲੀਆ ਸਾਹਿਬ ਮੇਰਾ ਆਖਰੀ ਸਵਾਲ ਇਹ ਹੈ ਕਿ ਅਰਵਿੰਦ ਕੇਜਰੀਵਾਲ ਨੇ ਕੋਈ ਵੀ ਲੀਡਰਸ਼ਿਪ ਖੜੀ ਨਹੀਂ ਕੀਤੀ ਚੰਡੀਗੜ੍ਹ ਦੇ ਵਿੱਚ 4-5 ਸਾਲ ਮਿਲੇ ਉਹਨੂੰ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਵੀ ਕੋਈ ਵੱਡਾ ਚਿਹਰਾ ਕੋਈ ਕਿਸੇ ਨੂੰ ਗ੍ਰਾਸ ਰੂਟ ਲੈਵਲ 'ਤੇ ਖੜਾ ਨਹੀਂ ਕਰ ਪਾਇਆ ਅਰਵਿੰਦ ਕੇਜਰੀਵਾਲ
सिर्फ भगवंत मान है तो भगवंत मान तो ऑलरेडी अपने दम ते ही असी कह सकते हैं भी आया है भगवंत मान, क्योंकि भगवंत मान जिहड़े हैगे ने वो पहलां दे लगे हुए सी कलाकार सीगे, लोकी जानदे सीगे, एम पी बन गए, दूजी वारी एम पी बन गए। अरविंद केजरीवाल नूं की डर है कि वह क्यों चंगी लीडरशिप अपनी खड़ी नहीं कर पाया, क्योंकि बहुत सारे अच्छे लोग जदों आम आदमी पार्टी स्टार्ट हुई है बहुत सारे पढ़े लिखे और चंगे लोग नाल जुड़े सी, अज उही छड़ के दूर हो गए, कारण की है? देखो आम आदमी पार्टी तो मैं कहूँगा ही नहीं, मैं अरविंद केजरीवाल की पार्टी कहूँगा, क्योंकि आम आदमी पार्टी जिम्मे मोदी साहब ने बीजेपी जी है वो खत्म करती, हूँ नरेंद्र मोदी का नाम ही आता है, कोई थोड़ा ए नहीं कहूगा मैं बीजेपी का मैंबर कहूँगा, मैं मोदी की टीम का बंदा है जी। तो उम्मे हूँ अरविंद केजरीवाल रह गए, आम आदमी पार्टी खत्म हो चुकी है, क्योंकि आम आदमी पार्टी एक सिद्धांतों की पार्टी थी, एक संविधान की पार्टी थी, एक असूलों की पार्टी थी, तो अज इस पार्टी के असूल इस करके खत्म हो चुके हैं क्योंकि अरविंद केजरीवाल का दिल बहुत छोटा है। कई राजनीतिक लोगों नाल मैं डिस्कस होंदी रहिंदी है पंजाब च, ते होर भी गलबात होंदी रहिंदी है, ते उन्हां दा सब तो एक विचार यही हुंदा है कि राजनीति हमेशा खुले दिल नाल कीती जांदी है जी। राजनीति हमेशा बड़ा दिल रख के बड़ा जिगरा रख के कीती जांदी है, क्योंकि तुसी एक घर च भी जे दो न्याणे है तो दोवें न्याणियां नूं इक्को मापदंड ते नहीं रख सकते, दोनों का अलग अलग नजरिया हुंदा है, उहदे अकॉर्डिंग नहीं चलना हुंदा है। पर अरविंद केजरीवाल कहिंदा वी किते मेरे तो कोई अगे ना निकल जाए, किते कोई मेरे तो बाहर ना हो जाए, ते ओ डर अरविंद केजरीवाल नूं जिहड़ा हैगा ओ एक दिन जिवें बीएसपी तुसीं देखे ना, मैं मायावती हां जी हां मायावती बीएसपी अज डाउन क्यों चलेगी, उहदा कारण इह सीगा कि मायावती नूं इह डर सीगा कि वी किसी तरीके नाल वी बीएसपी मेरे कंट्रोल तो बाहर ना जावे जी। जिहड़ा अज वड्डा नगार बीएसपी च आण दा ओह सीगा, अज अरविंद केजरीवाल वी ओह मायावती दी कंडीशन च है जी। अरविंद केजरीवाल नूं वी ओही इनसिक्योरिटियां सता रहियां ने। दूजी गल अज जिवें चंडीगढ़ च कांग्रेस मुक्त भारत का मिशन लेकर अरविंद केजरीवाल आराम नाल सवेरे सुत्ता उठाया, उन्होंने सुपना आया कि चंडीगढ़ भी हम कुछ कर सकते हैं, तो उही कांग्रेस मुक्त भारत को लेकर चंडीगढ़ जिवें केजरीवाल आया, क्योंकि तुम देखे होना कोई बीजेपी का लीडर या अकालिया का लीडर ज्वाइन किया आम आदमी पार्टी, सिर्फ कांग्रेस के वड्डे लीडर वड्डे अहुदे देते जी ताकि कांग्रेस को तोड़े जाए। तुम देखिया कि 400 के उपर सीटा जिहड़ियां पूरी सीटा लड़न का ऐलान आम आदमी पार्टी ने, आम आदमी पार्टी ने मैं कहूँगा अरविंद केजरीवाल ने अनाउंस कर दिता यूपी दे विच। यूपी च जिहड़ा हैगा बीजेपी का आधार हैगा हले भी, मैं नहीं कहूँगा नो डाउट किसान मूवमेंट ने काफ़ी आधार तोड़िया है पर हले भी कुछ हद तक है, पर कल 100 सीटा दे कैंडीडेट अनाउंस होए हैं यूपी च। अज तक अरविंद केजरीवाल यूपी नहीं बढ़िया, उत्तराखंड गया, उत्तराखंड तां गया क्योंकि उत्थे कांग्रेस हुण थोड़ा मजबूती ते है, बीजेपी डाउन चल रही है, अरविंद केजरीवाल उत्तराखंड जाके अपना सीएम चेहरा अनाउंस करिया आ, पंजाब तकरीबन बीजेपी खत्म है, अरविंद केजरीवाल बीजेपी का हिस्सा बनने की कोशिश, बीजेपी की कार्डर वोट नूं लेने की कोशिश कर रहा है, तो तुम देखना मनीष सिसोदिया जी संजय सिंह जी नाल श्री राम मंदिर जाके आए ने, बार बार वो ओह जी गल्लां भी अरविंद केजरीवाल ने करनिया शुरू कर दी, जिवें उत्तराखंड का तुसीं बयान देखिया होना कि हिंदुओं की अध्यात्मिक जिहड़ी हैगी है वह राजधानी उत्तराखंड नूं बनाया जाऊगा, सो वह बीजेपी की वोट बैंक में जोड़ा है कुछ बीजेपी जो मैं लगता है शायद मैं गलत भी होव बीजेपी शिफ्ट कराएगी तो कुछ अरविंद केजरीवाल ने गुड़ती बीजेपी तो ले ली है वो, तो ही वह सिर्फ पंजाब फोकस कर रहा है तो उत्तराखंड से बीजेपी दोबारा रिपीट कर जाए कांग्रेस हार जो कर रहा है, सो वह एक बीजेपी की बी टीम बन के मैं लगता है अरविंद केजरीवाल ने काम किया ਉਹੀ ਸਟ੍ਰੈਟਜੀ ਦੇ ਅਕੋਰਡਿੰਗਲੀ ਅਰਵਿੰਦ ਕੇਜਰੀਵਾਲ ਚੰਡੀਗੜ੍ਹ 'ਚ ਵੜਿਆ, ਜਾਂ ਤੁਹਾਡੇ ਕੋਲ ਪਹਿਲੀ ਕਤਾਰ 'ਚ ਖੜਾ ਕਰਨ ਨੂੰ ਆਮ ਆਦਮੀ ਪਾਰਟੀ ਦਾ ਲੀਡਰ ਚੰਡੀਗੜ੍ਹ 'ਚ ਹੈ ਹੀ ਨਹੀਂ ਤਾਂ ਤੁਸੀਂ ਕਿਵੇਂ ਇਲੈਕਸ਼ਨ ਲੜਨ ਦੀ ਸੋਚ ਸਕਦੇ ਹੋ? ਜੇ ਤੁਸੀਂ ਕਾਂਗਰਸ ਦੇ ਸਿਰ 'ਤੇ ਇਲੈਕਸ਼ਨ ਲੜਨ ਦੀ ਸੋਚ ਰਹੇ ਹੋ ਇਹਦਾ ਸਿੱਧਾ ਸਿੱਧਾ ਸੰਦੇਸ਼ ਇਹੀ ਜਾਂਦਾ ਹੈ ਕਿ ਤੁਸੀਂ ਸਿਰਫ ਔਰ ਸਿਰਫ ਕਾਂਗਰਸ ਮੁਕਤ ਚੰਡੀਗੜ੍ਹ ਬਣਾਉਣ ਵਾਸਤੇ ਬੀਜੇਪੀ ਨੂੰ ਸਪੋਰਟ ਕਰਨ ਵਾਸਤੇ ਚੰਡੀਗੜ੍ਹ 'ਚ ਸਿਰਫ ਇਲੈਕਸ਼ਨ ਲੜਨਾ ਚਾਹੁੰਦੇ ਹੋ ਮਿਊਂਸੀਪਲ ਕਾਰਪੋਰੇਸ਼ਨ ਦਾ, ਹੋਰ ਤੁਹਾਡਾ ਕੋਈ ਨਹੀਂ ਜੇ ਤੁਹਾਡਾ ਮਨਸ਼ਾ ਨਾ ਹੁੰਦੀ ਤੁਹਾਡੀ ਪਹਿਲੀ ਕਤਾਰ 'ਚ ਆਮ ਆਦਮੀ ਪਾਰਟੀ ਦਾ ਕੋਈ ਲੀਡਰ ਚੰਡੀਗੜ੍ਹ ਯੂਨਿਟ ਦਾ ਜ਼ਰੂਰ ਫਰੰਟ 'ਤੇ ਹੁੰਦਾ ਜੀ। ਜਿਸ ਤਰ੍ਹਾਂ ਵਾਲੀਆ ਸਾਹਿਬ ਨੇ ਦੱਸਿਆ ਵੀ ਅਰਵਿੰਦ ਕੇਜਰੀਵਾਲ ਇੱਕ ਤਾਂ ਲੀਡਰਸ਼ਿਪ ਖੜੀ ਕਰਨਾ ਨਹੀਂ ਚਾਹੁੰਦੇ, ਚਾਹੇ ਪੰਜਾਬ ਹੈ, ਚਾਹੇ ਚੰਡੀਗੜ੍ਹ ਹੈ, ਚਾਹੇ ਉੱਤਰਾਂਚਲ ਹੈ ਜਾਂ ਯੂਪੀ ਹੈ, ਉਹ ਡਰਦੇ ਨੇ ਵੀ ਕੋਈ ਇੱਕ ਐਸਾ ਲੀਡਰ ਮਰਜ ਨਾ ਹੋ ਜਾਵੇ ਜਿਹੜਾ ਉਹਨਾਂ ਨੂੰ ਓਵਰਟੇਕ ਕਰ ਲਏ। ਉਹ ਇਹਦਾ ਮਤਲਬ ਇਹ ਹੈ ਕਿ ਉਹ ਵੀਕ ਵਿਕਟ 'ਤੇ ਖੜੇ ਨੇ ਔਰ ਉਹ ਸਿਰਫ ਦਿੱਲੀ 'ਤੇ ਕਾਬਜ਼ ਨੇ। दूसरा ये गल इन्होंने बड़ी वाजिब कही भी चंडीगढ़ दे विच जिहड़े लीडर ने वो तो सारे दे सारे दूजियां पार्टियां तो आए ने, खास तौर पर कांग्रेस के एक्स सीनियर लीडर्स आए ने चंडीगढ़ दे विच, वो कांग्रेस नूं हराण आया है, ना कि आम आदमी पार्टी की सरकार या आम आदमी पार्टी की एम सी बनाण आया। तो ये हुण आने वाला वक्त दसेगा
कि आम आदमी पार्टी किन्ना सीटा लैके जाती है, कांग्रेस किन्निया सीटा लैके जाती है और बीजेपी किन्निया सीटा लैके जाती है, ये हुण इलैक्शन पता चलेगा। सारे दर्शकों का बहुत बहुत धन्यवाद साढ़े जुड़न का।